माशाल्लाह सुबहान अल्लाह सुबहान अल्लाह चार दे भी फाड़ी हैगी जी अंब दे चार दे इत्थे ही मैं लग्या सी एवें कोई आए आए हाय मैं ना आखरी सी आखरी शाम आ जाए ना लहंगा पहले हेठा कर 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 हेठा कर इत्थे आ जेड़ा अस्सलामुअलैकुम जी की हाल चाल है मेरे सोहणिया वीरां दा अज दा टाइम जिहड़ा सुबह सुबह 7 बजे दा टाइम है ते मैं आना सी जी सदीक साहब कोल जिस तरह के पता सदीक साहब जिहड़े ने ओ मेरे बेली भी ने ते वैसे भी उन्हां नाल जिहड़ा आन जान अच्छा खासा है ते उन्हां कोल इक मज सी ते राती दा उन्हां ने मैनू मैसेज भी कीता व्हाट्सएप ते फोन भी कीता भी तू सुबह 7:30 बजे इत्थे मेरे कोल आना ते ओ आ गया रबो मैं जी पहले ही अद्धा घंटा पहुंचे हां कीता अज रान के नहीं यार हां बिल्कुल हां आज तो बिल्कुल जी प्रोमिस हो गया अच्छा हां आगे मैं किवें आना हां आगे किवें आना आगे ते तरलिया दा नहीं 7 बजे कमे ते 10 बजे 10 बजे आंदा ते अज वेला मैं सारी नहीं नहीं अज 20 मिनट पहले आ गया अज जेडियां सारीयां कमियां पेशियां दूर कर दितीयां नहीं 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 लै गईयां सारीयां लै गईयां ना लै गईयां लै गईयां चलो बस सही हां वे तेरे के हाथ बंद कोई मेरे काकर अगली तेरी लो जी सदीक अहमद जेड़ा ना हां की मैं है बरखदारी बात तेरी अजे तक कोई अमल दरामद नहीं हो पुछ लवा नहीं अमल दरामद हो गया करे अच्छा आखे मैं तू इतनी चाह तो चलो बिस्कुट वगैरा दुकान तू पकड़ने गरीब आदमी नहीं कर सकता सुबह सुबह इना बिस्कुट भी खाने ने मैं सुपर रियो के सुपर नहीं सुपर और रियो ना लिया तेन बड़ी ना पता नहीं रियो लेमन सही नहीं नहीं सुपर तो अलावा कोई बिस्कुट नहीं खाने चल ठीक है ले सुपर ले अगे जाना तो रियो चुक लिया ना क्रीम वाले तो बालों वास्ते होंगे ने जिन्हें क्रीम लगी होंगी किधर है मैं आया है फिर चलो चलो आ जा फिर जल्दी कमन की मज वेख के आ गया वापस से रस्ते दे आ रहा सा तो इतने रुकिया माशाला वेख्या बड़ा ही खूबसूरत इतने नज़ारा आ रहा सी चेक करो जी टरबैन चल रही थी मैं क्या चलो पानी पैर शैर धोने मूँह हाथ धोने उत्ते माशाला हाँ बहुत खूबसूरत दरख्त और थले है बड़ा वी आई पी जरा खाडा बनाया चेक कर सकते क्या बात है क्या बात है नहाने वाला बहुत खूबसूरत माशाला इतने जड़ा खाडा जड़ा बनाया गया चलो मैं क्या नाले तू पानी शानी पीने पानी शानी पीने तो बाद जड़ा मूँह तो दो छट्टे मारने ठंडे हो जावे मैं इतने खड़ा कर रहा सा जी लुकमान का इंतजार इंतजार क्यों कर रहा सा कि साड़ी जड़ी नहर है ना जिन्हों पानी लगता सानू जड़ी पानी देती है वो अद्धी तकरीबन चलती है 5-6 दिन हो गए आफ आफ चलती है वो वजह तो पानी जोड़ा वो अद्धी जमीन में लग गया तो अद्धी रही है तो लुकमान जोड़ा ना वो आ गया जी ट्रैक्टर लैके हूँ यह चलानी टरबैन ताकि टरबैन नाल जोड़ा बाकी फसल जी रही है ना वनू टरबैन नाल असी पानी लाइए तो ट्रैक्टर आ गया हूँ टरबैन चलाने जी सीधी फिलहाल तो जोड़ा ना वो कर रहा है तो इस तू बाद चला के अच्छ मकई में लाना टरबैन नाल पानी नहर का फायदा होता हूँ डीजल साड़ना पैना जरा नहीं तो नहर चलती हो तो जो खर्चा डीजल का बच जाता वो वेखी लुकमान आ गया जी आ गया तू सीधा कर हेठा कर लहंगा हेठा कर लहंगा पहले हेठा कर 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 हेठा कर अगे कर ट्रैक्टर अगे कर आसरा फड़ लेना चल जान दे जान दे
तैन दसांगा बस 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 लो जी गेड़ा दिता पा टरबैन चलन तो बाद जड़ा दाना ना दाना लैके आ गया आधे मसाले ड्रम ते कोई दवाइयां शवाइयां ते एरा वगैरह जेड़ी शै भी ये ओ ऐ वेखो ऐ खड़ा होया वेख लैने इन गलबात करते की दान्या सुना अल्लाह का शुक्र है असि भी ठीक हाँ बिलकुल मौजा लै ठीक ठाक ਲੈ ਆਵਾਂ ਡਰਮ ਡਰੁਮ ਹਾਂਜੀ ਡਰਮ ਡਰੁਮ ਲੈ ਆਂਦਾ ਜਨਾਬ ਚਲੋ ਸੁਬਾਹ ਦਾ ਜਿਹੜਾ ਨਾ ਜੀ ਉਹ ਲਾਈ ਰੱਖਿਆ ਸੀ ਪਾਣੀ ਲੁਕਮਾਨ ਨੇ ਅਤੇ ਮੈਂ ਪਹਿਲੇ ਲੁਕਮਾਨ ਨੇ ਲਾਇਆ ਹੁਣ ਜਿਹੜਾ ਮੇਰੇ ਵੱਲ ਟਰਬੈਨ ਚੱਲੀ ਖੜੀ ਅਤੇ ਭੁੱਖ ਲੱਗ ਗਈ ਸੀ ਬੜੀ ਹੁਣ ਮੈਂ ਕਿਹਾ ਵੀ ਚੱਲ ਆ ਖਾਂਦੇ ਹਾਂ ਰੋਟੀ ਰੋਟੀ ਸੁਬਾਹ ਵਾਲੀ ਜਿਹੜੀ ਹੈ ਨਾ ਉਹ ਡੇਰੇ 'ਤੇ ਪਈ ਸੀ ਅਤੇ ਹੁਣ ਇਹਨੂੰ ਖੋਲ੍ਹ ਖੁੱਲ੍ਹ ਕੇ ਵੇਖਦੇ ਵੀ ਕੋਈ ਸ਼ੈ ਵਿੱਚ ਪਈ ਹੈ ਜਾਂ ਬਾਲ ਬੱਚੇ ਮਗਰੋਂ ਖਾ ਪੀ ਗਿਆ ਲੁਕਮਾਨ ਪੰਪ ਤੋਂ ਉਹ ਪਾਣੀ ਭਰਨ ਗਿਆ ਵੇਖੋ ਪਾਣੀ ਭਰੀ ਜਾਂਦਾ ਅਤੇ ਇੱਥੇ ਬਹਿ ਕੇ ਬੋਰਡ ਦੀ ਠੰਡੀ ਛਾਂ ਹੈ ਪੁਰਾਣੇ ਵਕਤਾਂ ਵਾਲਾ ਬੋਰਡ ਜਿਵੇਂ ਪੁਰਾਣੇ ਵਕਤਾਂ 'ਚ ਬੋਰਡ ਦੇ ਥੱਲੇ ਬਾਬੇ ਜਿਹੜੇ ਨੇ ਉਹ ਬੈਠਕ ਲਾ ਕੇ ਬੈਠੇ ਹੁੰਦੇ ਸੀ ਦੁਪਹਿਰਾਂ ਵੇਲੇ ਗੱਪ ਸ਼ੱਪ ਲਾਉਂਦੇ ਸੀ ਉਹ ਵਾਲਾ ਮਾਹੌਲ ਜਿਹੜਾ ਉਹ ਹੀ ਅੱਜ ਇੱਥੇ ਬੋਰਡ ਥੱਲੇ ਹੁਣ ਜਿਹੜਾ ਸੀ ਆ ਜਾ ਵੀ ਆ ਜਾ ਲੁਕਮਾਨ ਖੋਲੀਏ ਅੱਛਾ ਆ ਜਾ ਵੀ ਜਵਾਨਾ ਆ ਜਾ ਲਓ ਜੀ ਪਾਣੀ ਵੀ ਆ ਗਿਆ ਖੁੱਲ੍ਹੇ ਮਾਹੌਲ 'ਚ ਲੁਕਮਾਨ ਸਾਹਿਬ ਲੈ ਆਏ ਨੇ ਇਹਦਾ ਨਾਮ ਵੀ ਲੁਕਮਾਨ ਹੈ ਇੱਧਰ ਆ ਜਾ ਇੱਥੇ ਦੋਵੇਂ ਲੁਕਮਾਨ ਇਹਨੂੰ ਖੋਲ੍ਹੇ ਨਾ ਵੇਖ ਕੇ ਵੀ ਕੀ ਪਿਆ ਮਾਸ਼ਾਅੱਲਾ ਜੀ ਚਿਕਨ ਚਿਕਨ ਹੈ ਥੋੜ੍ਹਾ ਜਿਹਾ ਵਧਿਆ ਪਿਆ ਚਲੋ ਖੈਰ ਰੋਟੀ ਲੱਗ ਜਾਏਗੀ ਕਿਉਂ ਜੀ ਇਹ ਜੀ ਫਿਰ ਬਾਹਰ ਜ਼ਿਮੀਦਾਰਾਂ ਦੇ ਜ਼ਮੀਨਾਂ ਦੇ ਵਿੱਚ ਇਹ ਹੀ ਰੋਟੀ ਇੰਜ ਲੱਗਦੀ ਕਿ ਕਿਸੇ 5-7 star ਹੋਟਲ ਤੋਂ ਵੀ ਅੱਗੇ ਬਹੁਤ ਮਜ਼ਾ ਆਉਂਦਾ ਜਾਂ ਡੇਰੇ 'ਤੇ ਖੁੱਲ੍ਹੇ ਮਾਹੌਲ 'ਚ ਬੋਰਡ ਦੀ ਛਾਂ ਦੇ ਥੱਲੇ ਪਰਿੰਦਿਆਂ ਦੇ ਵਿੱਚ ਜਦੋਂ ਬੰਦਾ ਖਾਂਦਾ ਮਾਸ਼ਾਅੱਲਾ ਸੁਬਹਾਨ ਅੱਲਾ ਚਾਰ ਦੀ ਵੀ ਫਾੜੀ ਹੈਗੀ ਜੀ ਅੰਬ ਦੇ ਚਾਰ ਦੀ ਇੱਥੇ ਵੀ ਮੈਨੂੰ ਲੱਗਿਆ ਸੀ ਐਵੇਂ ਕੋਈ ਆਵੇ ਆਪ ਫਾੜੀ ਇੱਧਰ ਵੀ ਪਈ ਹੋਈ ਹੈ ਜੀ ਅਤੇ ਗਾਈ ਸੱਜਣੋ ਅਤੇ ਮਿੱਤਰੋ ਆ ਜਾਓ ਜਿਹਨੇ ਜਿਹਨੇ ਖਾਣਾ ਖਾਣਾ ਸਾਡਾ ਦੇਸੀ ਮਾਹੌਲ ਵਾਲਾ ਉਹ ਜਿਹੜਾ ਆ ਸਕਦਾ ਅਸੀਂ ਤਾਂ ਹੁਣ ਜਿਹੜਾ ਉਹ ਅਲਹਮਦੁਲਿਲਾ ਬੈਠੇ ਹਾਂ ਅਤੇ ਅੱਲਾਹ ਪਾਕ ਦਾ ਬੜਾ ਕਰਮ ਹੈ ਕਿ ਉਹਨੇ ਆਪਣੀਆਂ ਨਿਮਤਾਂ ਇਹ ਰਿਜ਼ਕ ਸਾਡੇ ਵਾਸਤੇ ਸਾਨੂੰ ਅਤਾ ਕੀਤਾ ਅਤੇ ਅਸੀਂ ਅੱਜ ਜਿਹੜਾ ਇਹ ਖਾ ਰਹੇ ਹਾਂ ਅਤੇ ਬੜੇ ਮਜ਼ੇਦਾਰ ਹਾਂ ਲੁਕਮਾਨ ਖਾਣੀ ਅੱਛਾ ਲਓ ਜੀ ਉਹ ਤਾਂ ਖਾਂਦਾ ਹੀ ਨਹੀਂ ਇੱਧਰਲਾ ਵੱਡਾ ਲੁਕਮਾਨ ਜੁੜ ਗਿਆ ਹੁਣ ਜੀ ਮੈਂ ਹਾਂਜੀ ਸ਼ੁਰੂ ਕਰਾਂ ਜੀ ਮਾਸ਼ਾਅੱਲਾ ਅਲਹਮਦੁਲਿਲਾ ਅੱਲਾਹ ਦਾ ਬੜਾ ਕਰਮ ਸ਼ੁਕਰ ਮਾਸ਼ਾਅੱਲਾ ਹੋਰ ਰੋਟੀ ਛੋਟੀ ਖਾ ਲਿਓ ਹੁਣ ਇਹ ਬਚੀ ਥੋੜ੍ਹੀ ਜਿਹੀ ਫਾੜੀ ਚਾਰ ਦੀ ਇਹਨੂੰ ਮੈਂ ਚੂਸਣਾ ਰੋਟੀ ਖਾਣ ਤੋਂ ਬਾਅਦ ਆ ਜਿਹੜਾ ਚਾਰ ਦੀ ਫਾੜੀ ਥੋੜ੍ਹੀ ਜਿਹੀ ਵੱਜ ਜਾਂਦੀ ਨਾ ਇਹ ਵੀ ਚੂਸਣ ਦਾ ਬੜਾ ਆਪਣਾ ਹੀ ਮਜ਼ਾ ਹੁਣ ਜੀ ਚਾਹ ਦੀ ਤਲਬ ਹੋ ਗਈ ਹੁਣ ਅਸੀਂ ਬਣਾਉਂਦੇ ਹਾਂ ਚਾਹ ਦੁਪਹਿਰ ਦੇ ਖਾਣੇ ਦੇ ਉੱਤੋਂ ਨਾਲੇ ਅਗਰ ਕੰਮ ਸ਼ੰਮ ਬੰਦਾ ਕਰਦਾ ਹੋਵੇ ਨਾ ਤਾਂ ਕੰਮ ਦੀ ਥੋੜ੍ਹੀ ਜਿਹੀ ਥਕਾਵਟ ਜੀ ਜਿਸਮ ਗਰਮ ਜਿਹਾ ਖੁੱਲ੍ਹ ਜਾਂਦਾ ਥਕਾਵਟ ਉਤਰ ਜਾਂਦੀ ਸੁਸਤੀ ਦੂਰ ਹੋ ਜਾਂਦੀ ਚਾਹ ਨਾਲ ਹੁਣ ਰੱਖਦੇ ਹਾਂ ਚਾਹ ਇੱਥੇ ਡੇਰੇ 'ਤੇ ਜਿਹੜਾ ਉਹ ਬਣਾਵਾਂਗੇ ਚਾਹ ਅਤੇ ਚਾਹ ਵੀ ਬਣਾਵਾਂਗੇ ਅੱਲਾਹ ਦੇ ਹੁਕਮ ਦੇ ਨਾਲ ਕੜੀ ਵਰਗੀ ਘੱਟ ਹੀ ਵਿੱਚ ਜਿਵੇਂ ਸੋਟਾ ਠੱਲ ਲਓ ਲੁਕਮਾਨ ਨੂੰ ਕਿਹਾ ਉਹ ਵੇਖੋ ਲੁਕਮਾਨ ਨੇ ਕੱਢ ਲਿਆ ਸਮਾਨ ਚੱਲਣੇ ਆ ਕੋਲ ਕਿਆ ਬਾਤ ਹੈ ਜੀ ਲਾ ਵੀ ਗਿਆ ਦੁੱਧ ਦੁੱਧ ਪਾ ਲਿਆ ਇਹਦੇ 'ਚ ਦੁੱਧ ਕਾੜ ਕੇ ਰੱਖਿਆ ਸੁਬਾਹ ਇਹਦੇ ਵਿੱਚ ਸਮਾਨ ਹੈ ਪੱਤੀ ਮਿੱਠਾ ਹਾਂ ਪੱਤੀ ਮਿੱਠਾ ਡੱਬਾ ਜੀ ਖੋਲ੍ਹ ਕੇ ਵਿਖਾਵੀ ਨਾ ਅੱਗ ਲਾ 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 ਵੇਖਣਾ ਵਿਖਾਈਏ ਵੀ ਅਸੀਂ ਪੱਤੀ ਮਿੱਠਾ ਕਿਵੇਂ ਰੱਖਿਆ ਉੱਤੇ ਰੱਖ ਦੇ ਹਾਏ ਹਾਏ ਦੁੱਧ ਪੱਤੀ ਜੀ ਇਕੱਲਾ ਦੁੱਧ ਇੱਧਰੋਂ ਮੈਂ ਥੱਲੋਂ ਚੋਇਆ ਅਤੇ ਇੱਧਰੋਂ ਜਿਹੜਾ ਉੱਤੇ ਇਹਦੇ 'ਚ ਕੋਈ ਪਾਣੀ ਦਾ ਤੁਬਕੇ ਵਾਲੀ ਗੱਲ ਵੀ ਕਹੋਣੀ ਅਤੇ ਚਾਹ ਬਣੇਗੀ ਹਾਏ ਹਾਏ ਹਾਏ
ਅਗਲੀ ਗੱਲ ਜਿਵੇਂ ਅੱਗੇ ਕੜੀ ਵਾਲੀ ਆਏ ਹਾਏ ਕਿਆ ਹੈ ਵਿੱਚ ਨਾਸ਼ਤੇ ਦਾ ਸਮਾਨ ਵੀ ਪਿਆ ਜੀ ਰਸ ਸੁਬਾ ਰਸ ਦਾ ਨਾਸ਼ਤਾ ਕਰ ਰਸ ਹੋ ਗਿਆ ਗੁੜ ਹੋਏ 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 ਆਏ ਹਾਏ ਕਿਆ ਬਾਤ ਹੈ ਉੱਤੋਂ ਦੁੱਧ ਪੱਤੀ ਉੱਤੋਂ ਪੈ ਜਾਵੇ ਵਿੱਚ ਗੁੜ ਤੇ ਸੋਨੇ ਤੇ ਸੁਹਾਗਾ ਆ ਗਿਆ ਜੀ ਪੱਤੀ ਵਾਲਾ ਡੱਬਾ ਆਏ ਹਾਏ ਮੈਂ ਨਾ ਆਖਰੀ ਸੀ ਆਖਰੀ ਸਾਵਾਂ ਤੇ ਬਣ ਜਾਏਗੀ ਆਪਣੇ ਲਈ ਹਾਂ ਚਲੋ ਚੰਗੇ ਰਹਿ ਗਏ ਕੱਦੂ ਨੀ ਤੋੜ ਬੈਠੇ ਬਸ ਨਮਕ ਵੀ ਪਾਈਏ ਕਰੇ ਨਮਕ ਵੇਲ ਹਸਬੇ ਤਫੀਕ ਥੋੜਾ ਬਹੁਤਾ ਨਮਕ ਨਾ ਨਾ ਜੀ ਖਤਮ ਹੈ ਬਗਾਂ ਦੇ ਕਿਆ ਬਾਤ ਹੈ ਜੀ ਸੇਕਾ ਜ਼ਿਆਦਾ ਹੋ ਗਿਆ ਅਸਲਾਨ ਫੌਜੀ ਦੇ ਕਦਰ ਬੜਾਈ ਅੱਛਾ ਉਹਦਾ ਮੋਬਾਈਲ ਛੱਡਿਆ ਇੱਕ ਵਾਰੀ ਪੈਟ ਪਾ ਅੱਛਾ ਚਾਹ ਪੱਕਦੀ ਦੀ ਸੰਤ ਬੜਾ ਯਾਰ ਉਹਦੇ ਮੋਬਾਈਲ ਬੜਾ ਰੁਟਾ ਉਹਦੇ ਕੋਲ ਕਿਹੜਾ 75000 ਦਾ ਲਿਆ ਉਹਨੇ ਪੈਸੇ ਹੀ ਬੜੇ ਲਾਏ ਨਾ ਅਸੀਂ ਉਹਦੇ ਕੋਲ ਗਿਆ ਸਾ ਕਸੂਰ ਜਿੱਥੇ ਡਿਊਟੀ ਨਹੀਂ ਹੁੰਦੀ ਬਾਹਰ ਗਿਆ ਨਾ ਜਿੱਲੇ ਬਾਹਰ ਕੇ ਡਿਊਟੀ ਕਰਨ ਉਸ ਦੇ ਉਹਦੀ 75000 ਤਨਖਾਹ ਸੀ ਅੱਛਾ ਉਸ ਨੇ ਲਿਆ ਵਾਹ ਇੱਕ ਮਹੀਨੇ ਦੀ ਤਨਖਾਹ ਉਧਰ ਹੀ ਕਟਕਾ ਦਿੱਤੀ ਸੀ ਆ ਵੇਖੋ ਜੀ ਦੇਸ਼ ਕੀ ਜੁਣ ਚਾਹ ਬਣ ਗਈ ਹੈ ਜੀ ਕੀ ਬਾਤ ਹੈ ਕੀ ਬਾਤ ਹੈ ਚਾਹ ਹੋ ਗਈ ਤਿਆਰ ਹੁਣ ਲੈ ਕੜਕ ਕੜਕ ਕੱਪ ਹੋਣਾ ਬੋਰਡ ਦੀ ਛਾਵੇਂ ਲਾ ਚੱਲਨੇ ਆ ਆ ਬੋਰਡ ਦੀ ਛਾਵੇਂ ਦੋ ਦੋ ਪਿਆਲੇ ਸੱਟਨੇ ਆ ਜੀ ਆਏ ਹਾਏ ਆ ਫੜੋ ਜੀ ਤੁਸੀਂ ਪਿਆਲੀਆਂ ਦੇ ਲਿਆਓ ਜੀ ਰੋ ਮੈਨੂੰ ਫੜਾਓ ਜੀ ਪੋਣੀ ਤੇ ਪਿਆਲੀਆਂ ਫੜੋ ਜੀ ਮੈਂ ਜੀ ਇਹਨੂੰ ਚੱਕ ਲਿਆਵਾਂ ਬਿਸਮਿਲਲਾ ਲੈ ਆਓ ਜੀ ਚੱਲੋ ਜੀ ਮੈਂ ਕਪੜਾ ਲਾਉਂਗਾ ਜੀ ਆਪਣਾ ਹਾਂ ਲੈ ਆਓ ਜੀ ਲੈ ਆਓ ਬੋਰਡ ਦੀ ਛਾਂ ਗੂੜੀ ਲਿਆ ਵੀ ਲਿਆ ਲੁਕਮਾਨ ਸੰਭਾਲ ਤੇ ਮਾਸ਼ਾਅੱਲਾ ਕਿਤੇ ਛੱਡ ਨਾ ਪਹਿਲੇ ਛੱਡ ਦੇਵੇਂ ਸਾਰੀ ਮਿਹਨਤ ਹੀ ਪਾਣੀ ਦਾ ਬੱਠਲ ਡੁੱਲ ਜਾਵੇ ਪੱਕੇ ਬੰਦੇ ਆ ਕੀ ਬਾਤ ਇਹ ਤਾਂ ਸਾਫ ਹੈਗਾ ਸੀ ਬਗੈਰ ਸਾਫੇ ਤੂੰ ਹੀ ਲੈ ਆਵਾਂ ਇਹ ਆਪਾਂ ਬੱਠਲ ਚ ਰੱਖ ਕੇ ਲੈ ਆਈਏ ਸਹੀ ਗੱਡੀ ਦੀ ਬਣਾਈ ਨਹੀਂ ਆਪਾਂ ਜਿਹੜੀ ਫਸੀ ਰਹੀ ਵਿਚਾਰੇ ਕੱਢ ਲਿਆ ਹਾਂ ਬੜਾ ਮੌਕਾ ਸੀ ਨਾ ਮੌਕਾ ਸੀ ਬਾਕੀ ਆਪਣੇ ਉਦੋਂ ਅੰਦਰ ਸ਼ੈ ਕੋਈ ਨਹੀਂ ਸੀ ਗਿੱਦੜ ਪੈ ਪਈਦੇ ਸੀ ਆਪਾਂ ਕਿਹਾ ਚੱਲ ਤੇ ਰੋਟੀ ਖਾਈਏ ਬਾਕੀ ਛੱਡ ਤੂੰ ਮਾਸ਼ਾਅੱਲਾ ਅਸੀਂ ਆਖਿਆ ਜਾ ਕੇ ਤੇ ਪੇਟ ਪੂਜਾ ਕਰੀਏ ਹਾਂ ਉਹ ਕੀ ਸਿਆਣੇ ਆਂਦੇ ਨੇ ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ ਫਿਰ ਕੰਮ ਦੂਜਾ ਆ ਜਾ ਵੀ ਆ ਜਾ ਪਰ ਠੀਕ ਹੈ ਨਹੀਂ ਜਾਂਦੇ ਕਿਧਰ ਬਰਾਬਰ ਪੈਣ ਸੜਕ ਦੇ ਨਾਲ ਨਾਲ ਬੜੇ ਟੋਏ ਬੱਚੇ ਪੈਣੇ ਗੌਰਮੈਂਟ ਬਸ ਤਨਖਾਹਾਂ ਦੇ ਦਿੰਦੀ ਆ ਜਿਹੜੇ ਬੰਦੇ ਆ ਰੱਖੇ ਹੋਏ ਨੇ ਜੀ ਸੜਕਾਂ ਪੂਰਨ ਨੂੰ ਟੋਏ ਟੋਏ ਬੇਲਦਾਰ ਵਗੈਰਾ ਇਹ ਆ ਕੇ ਵੇਖਦੇ ਨਹੀਂ ਤੇ ਬਸ ਘਰੇ ਬੈਠੇ ਮਿਹਨਤਾਂ ਤਨਖਾਹਾਂ ਲੈ ਲੈਂਦੇ ਨੇ ਮਿਹਨਤ ਕਰਦੇ ਨਹੀਂ ਜੀ ਉਹ ਖੱਡੇ ਬਾਰਿਸ਼ ਨਾਲ ਖੱਡੇ ਬਾਰਿਸ਼ ਨਾਲ ਬਹੁਤ ਵੱਡੇ ਵੱਡੇ ਹੋਏ ਪੈਣੇ ਗੱਡੀ ਆ ਜਿਹੜੀ ਸੜਕ ਤੋਂ ਥੱਲੇ ਲੈਂਦੀ ਉਹ ਖੱਡੇ ਚ ਵੱਜ ਸੜਕ ਤੋਂ ਲੱਥੀ ਥੱਲੇ ਅਗਰ ਸੱਟਾਂ ਦੋ ਤਿੰਨਾਂ ਦਿਨਾਂ ਜਾਂ ਬੰਦਿਆਂ ਨੂੰ ਬਹੁਤ ਲੱਗੀ ਜ਼ਾਹਰ ਉਹ ਟੋਏ ਬੜੇ ਨੇ ਉਹ ਕਿਸੇ ਵੇਲੇ ਮੈਂ ਸੋਚ ਰਿਹਾ ਵੀ ਉਹਨਾਂ ਦੇ ਮਤਲਬ ਕੁਝ ਕਰੀਏ ਆ ਉਹਨਾਂ ਦੇ ਮਤਲਬ ਕਿ ਵੀ ਗਵਰਨਮੈਂਟ ਚਾਹੀਦਾ ਖਿਆਲ ਕਰੇ ਜਿਨ੍ਹਾਂ ਨੂੰ ਤਨਖਾਹਾਂ ਦਿੰਦੇ ਉਹਨਾਂ ਕਹਿਣ ਕੰਮ ਕਰਨਾ ਕੰਮ ਕਰ ਕਈ ਨਾਲ ਟੋਏ ਸ਼ੋਏ ਪੂਰਨ ਹਾਂ